जी अज बाइया नाल मिलने का मौका मिला, बाई खुशी दुग्गा जी ते बाई निंदी बेंडड़ा, ते देखने च बड़ा डर जा लगता हुंदा सी इन्हां तों, ते पर अज इन्हां नाल रहण दा मौका मिलिया। ते बाई मैनूं ओह थोड़ा वधिया लग्गिया वी जदों तुसीं बाई गुरजीत दे नाल रहे उत्थे दी मदद कीती, ते ओह मैनूं चंगा लगदा वी जिहड़े तुसीं प्लेयर जिहड़े हैगे आ तुहाडे नाल ओह खेडिया है ना, जां बिट्टू जां जिहड़े बंदे सी, ते ओह मैनूं अच्छा लग्गिया। ते तुसीं इहदे बारे की कहना चाहुंदे हो अपने व्यू वेव? ਸਾਡੀ ਕਬੱਡੀ ਦਾ ਇੱਕ ਅਨਮੁੱਲਾ ਹੀਰਾ ਗੁਰਜੀਤ ਤੂਤ, ਜਿੰਨੇ ਕੁ ਜੋਗੇ ਹੈਗੇ ਅਸੀਂ ਉਹਦੇ ਨਾਲ ਭਰਾ ਦੇ ਨਾ। ਚਲੋ ਬੰਦੇ 'ਤੇ ਮਾੜਾ ਚੰਗਾ ਟਾਈਮ ਆਉਂਦਾ ਰਹਿੰਦਾ ਹੈ ਨਾ, ਕਿਤੇ ਜਿੱਦੇ ਚੰਗਾ ਸੀ ਅਸੀਂ ਉਹਨੂੰ ਚੰਗੇ ਟਾਈਮ 'ਚ ਦੇਖਿਆ। ਅਤੇ ਜਿੱਦਾਂ ਕਿ ਮੈਂ ਕਬੱਡੀ ਖੇਡਣ ਲੱਗਿਆ 2007 'ਚ, ਅਤੇ ਉਦੋਂ ਗੁਰਜੀਤ ਅਤੇ ਬਿੱਟੂ ਦੁਗਾਲ ਬੈਟ ਰੇਡਰ ਜਾਫੀ ਨਿਕਲੇ ਸੀ। ਬਿੱਟੂ ਉਦੋਂ ਮੈਨੂੰ ਦੜਵੇ ਅਕੈਡਮੀ 'ਚ ਮਿਲ ਗਿਆ ਸੀ ਬਾਈ ਆ ਕੇ, ਅਤੇ ਉਹਨੇ ਬਹੁਤ ਕੁਛ ਸਿਖਾਇਆ ਜ਼ਿੰਦਗੀ 'ਚ। ਅਤੇ ਗੁਰਜੀਤ ਬਾਈ ਨੂੰ ਪਹਿਲੀ ਵਾਰ ਦੇਖਿਆ ਸੀ ਮੈਂ ਰਾਜ ਦੇ ਟੂਰਨਾਮੈਂਟ 'ਤੇ, ਕਾਲੇ ਰੰਗ ਦਾ ਕੁੜਤਾ ਪਜਾਮਾ ਪਾ ਗਿਆ ਜੀ, ਸਨਮਾਨ ਸੀ ਬਾਈ ਦਾ। ਅਤੇ ਉਦੋਂ ਬੰਦਿਆਂ ਦੀ ਇੱਦਾਂ ਦੀ ਦਿੱਖ ਸੀ ਕਿ ਉਦੋਂ ਸਾਨੂੰ ਇਹਨਾਂ ਨੂੰ ਦੇਖ ਕੇ ਕਬੱਡੀ ਦਾ ਵੱਧ ਕੀੜਾ ਜਾਗਿਆ ਵੀ ਅਸੀਂ ਵੀ ਇਹਨਾਂ ਵਰਗੇ ਬਣੀਏ। ਚਲੋ ਪਰਮਾਤਮਾ ਨੇ, ਅਸੀਂ ਮਿਹਨਤ ਕੀਤੀ, ਪਰਮਾਤਮਾ ਨੇ ਸਾਡੇ 'ਤੇ ਮਿਹਰ ਕੀਤੀ, ਅਤੇ ਸਾਰਿਆਂ ਦਾ ਪਿਆਰ ਮਿਲਿਆ, ਅਤੇ ਬਾਬੇ ਦੀ ਮਿਹਰ ਨਾਲ ਸਾਰਾ ਕੁਛ ਸੈੱਟ ਆ। ਚਲੋ ਉਹ ਸਾਡਾ ਵੱਡਾ ਭਰਾ ਗੁਰਜੀਤ ਹੈ ਨਾ, ਅਤੇ ਅਸੀਂ ਉਹਦੇ ਨਾਲ ਹਮੇਸ਼ਾ ਖੜ੍ਹੇ ਹਾਂ ਅਤੇ ਖੜ੍ਹੇ ਰਹਾਂਗੇ, ਅਤੇ ਸਾਨੂੰ ਵਧੀਆ ਲੱਗਦਾ ਜੇ ਅਸੀਂ ਕਿਸੇ ਨਾਲ ਖੜ੍ਹਦੇ ਹਾਂ ਜਾਂ ਸਾਡੇ ਨਾਲ ਕੋਈ ਖੜ੍ਹਦਾ। ਭਾਈ ਬਿੱਟੂ ਨਾਲ ਤੁਹਾਡੀ ਕੋਈ ਜ਼ਿੰਦਗੀ ਦੇ ਵਿੱਚ ਕੋਈ ਅਹਿਮ ਜਿਹੀ ਘਟਨਾ ਹੋਵੇ ਜਿਹਦੇ ਕਰਕੇ ਤੁਹਾਨੂੰ ਖੇਡ ਦੇ ਵਿੱਚ ਉਚਾਈ ਮਿਲਦੀ ਹੋਵੇ? ਬਿੱਟੂ ਨਾਲ ਬਾਈ ਕੋਈ ਵੀ ਨਹੀਂ, ਬਿੱਟੂ ਬਾਈ ਤਾਂ ਇੱਦਾਂ ਦਾ ਸੀ, ਉਹਨੇ ਮੈਨੂੰ ਕਦੇ ਤਕੜਾ ਨਹੀਂ ਕਿਹਾ ਸੀ। ਉਹਨੇ ਮੈਨੂੰ ਕਿਹਾ ਤੂੰ ਬਹੁਤ ਤਕੜਾ ਪਰ ਹੋਰ ਤਕੜਾ ਹੋ ਸਕਦਾ, ਹਮੇਸ਼ਾ ਹੀ ਇੱਦਾਂ ਕਹਿੰਦਾ ਰਹਿੰਦਾ ਸੀ। ਅਤੇ ਮੈਂ ਬਾਈ ਨੂੰ ਕਹਿੰਦਾ ਹੁੰਦਾ ਬਾਈ ਹੋਰ ਕਿੱਦਾਂ, ਹੋਰ ਕਿੱਦਾਂ, ਹੋਰ ਮਿਹਨਤ ਕਰ, ਤੂੰ ਹੋਰ ਤਕੜਾ ਹੋਊਗਾ ਹੈ ਨਾ। ਅਤੇ ਬਾਈ ਨੇ ਹਮੇਸ਼ਾ ਹੀ ਜਿੱਦਾਂ ਕਿ ਮੋਟੀਵੇਟ ਕੀਤਾ ਆਪਾਂ ਨੂੰ, ਅਤੇ ਹਮੇਸ਼ਾ ਮੋਟੀਵੇਟ ਕਰਦਾ ਹੀ ਰਿਹਾ। ਅਤੇ ਬਾਈ ਦੀਆਂ ਇਹੀ ਯਾਦਾਂ ਵੀ ਉਹ ਕਿਸੇ ਬੰਦੇ ਨੂੰ ਜਿੱਦਾਂ ਕਿ ਕਹਿ ਦਈਏ ਵੀ ਉਹਨੇ ਐਂ ਤਾਂ ਕਿਹਾ ਨਹੀਂ ਸੀ ਵੀ ਇਹ ਤੂੰ ਆਹ ਨਹੀਂ, ਉਹਨੇ ਕਹਿਣਾ ਸੀ ਵੀ ਤੂੰ ਕੁਛ ਵੀ ਕਰ ਸਕਦਾ ਹਰ ਇੱਕ ਨੂੰ, ਮੈਨੂੰ ਨਹੀਂ ਹਰ ਇੱਕ ਪਲੇਅਰ ਨੂੰ। ਪਰ ਸਾਡੇ ਬਹੁਤ ਕਰੀਬੀ ਸੀ ਕਿਉਂਕਿ ਬਿੱਟੂ ਬਾਈ ਦੀ ਉਂਗਲ ਫੜ ਕੇ ਸੀ ਗਰਾਊਂਡ 'ਚ ਗਿਆ ਪਹਿਲੀ ਵਾਰ 2007 'ਚ ਦਿੜਵੇ, ਦਿੜਵੇ ਵੱਲੋਂ ਖੇਡਿਆ, ਅਤੇ ਬਹੁਤ ਘੈਂਟ ਭਰਾ ਸੀ। ਅੱਜ ਵੀ ਸਾਡੇ ਨਾਲ ਅਸੀਂ ਯਾਦ ਕਰਦੇ ਹਾਂ, ਹਮੇਸ਼ਾ ਯਾਦ ਕਰਦੇ ਰਹਾਂਗੇ ਕਿਉਂਕਿ ਚੰਗੇ ਇਨਸਾਨ ਨੂੰ ਹਮੇਸ਼ਾ ਯਾਦ ਕੀਤਾ ਜਾਂਦਾ ਜਿੱਥੇ ਵੀ ਮਰਜ਼ੀ ਬੈਠੇ ਹੋਈਏ ਜਿੱਥੇ ਵੀ ਨਾ। ਨਿੰਦੀ ਤੁਹਾਡੀ ਕੋਈ ਘਟਨਾ ਹੋਵੇ ਗੁਰਜੀਤ ਤੂਤ ਦੇ ਨਾਲ ਜਾਂ ਤੁਹਾਨੂੰ ਕੋਈ ਬਿੱਟੂ ਨਾਲ ਜਾਂ ਤੁਸੀਂ ਕਬੱਡੀ ਦੇ ਵਿੱਚ ਕੋਈ ਕਿਹੜੀ ਉਹ ਘਟਨਾ ਜੇ ਤੁਸੀਂ ਪ੍ਰੇਰਨਾ ਲੈਂਦੇ ਹੋ ਯਾਰ ਵੀ ਅਸੀਂ ਵੀ ਕਬੱਡੀ ਖੇਡਣੀ ਹੈ ਇੱਦਾਂ ਦਾ ਕਰਕੇ? ਕਈ ਕਈ ਨਾ ਬੰਦਾ ਡੋਲਦਾ ਹੁੰਦਾ ਹੈ ਨਾ, ਡਿੱਗਦਾ ਹੁੰਦਾ ਬੰਦਾ, ਅਤੇ ਉਹ ਫਿਰ ਉਹ ਚੀਜ਼ ਪ੍ਰੇਰਨਾ ਮਿਲਦੀ ਉਹਨੂੰ ਅਸੀਂ, ਅਤੇ ਉਹ ਕਿਹੜੀ ਘਟਨਾ ਕਬੱਡੀ ਦੇ ਵਿੱਚ ਜਾਂ ਕਿਸੇ ਵੀ ਪਲੇਅਰ ਦੇ ਬਾਰੇ ਤੁਹਾਨੂੰ ਪਤਾ ਹੋਵੇ ਵੀ ਯਾਰ ਆਹ ਚੀਜ਼ ਨੇ ਮੈਨੂੰ ਟੁੱਟਦੇ ਹੋਏ ਨੂੰ ਫਿਰ ਬਚਾ ਲਿਆ? ਨਹੀਂ ਨਹੀਂ ਬਾਈ ਇੱਦਾਂ ਤਾਂ ਨਹੀਂ ਕੋਈ ਹੈਗੀ, ਪਰ ਬਾਈ ਜਿਵੇਂ ਗੁਰਜੀਤ ਬਾਈ ਉਹਨਾਂ ਨੂੰ ਅਸੀਂ ਦੇਖ ਕੇ ਖੇਡਣ ਲੱਗੇ ਹੈ ਨਾ, ਕਿਉਂਕਿ ਜਦੋਂ ਮੈਂ 2005 'ਚ ਮੈਂ ਅਕੈਡਮੀ ਗਿਆ ਨਹੀਂ ਜੀ ਹੈ ਨਾ, ਉਦੋਂ ਅਸੀਂ ਇੱਧਰ ਹੁੰਦਾ ਸੀ ਮੈਚ ਆਪਣੇ ਜਿਵੇਂ ਨੂਰਪੁਰਾ ਹੋ ਗਿਆ ਇੱਧਰ ਮੋਗੇ ਏਰੀਏ, ਜਦੋਂ ਦੇਖਿਆ ਪਹਿਲੀ ਵਾਰ ਗੁਰਜੀਤ ਨੂੰ ਉਦੋਂ ਬਾਈ ਦੇਖ ਕੇ ਮਤਲਬ ਵੀ ਡਰ ਆਉਂਦਾ ਨਹੀਂ ਬੰਦੇ ਦੇਖ ਕੇ, ਇੰਨਾ ਜ਼ਿਆਦਾ ਤਕੜਾ ਬੰਦਾ ਪਹਿਲੀ ਵਾਰ ਦੇਖਿਆ ਹੈ ਨਾ, ਚੜ੍ਹਾਈ ਵੀ ਬਹੁਤ ਬਾਈ ਦੀ ਉਦੋਂ ਹੈ ਨਾ। ਅਤੇ ਬਾਈ ਹੁਣ ਜਦੋਂ ਦੇਖਿਆ ਹਾਲਾਤ ਬਾਈ ਦੇ ਫਿਰ ਥੋੜ੍ਹਾ ਜਿਹਾ ਤੈਨੂੰ ਪਤਾ ਮਨ ਦੁਖੀ ਹੁੰਦਾ ਹੀ ਹੈ, ਸੀਜ਼ਨ ਜਿੱਦਾਂ ਕਹਿ ਦਈਏ ਵੀ ਕਬੱਡੀ ਦੇ ਵਿੱਚ ਵੀ ਆਫ ਸੀਜ਼ਨ ਹੋਣਾ ਚਾਹੀਦਾ, ਕਬੱਡੀ ਪਲੇਅਰਾਂ ਨੂੰ ਵੀ 2-2.5 ਮਹੀਨੇ ਇੱਦਾਂ ਦੇ ਚਾਹੀਦੇ ਵੀ ਬਿਲਕੁਲ ਕਬੱਡੀ ਦੇ ਟੂਰਨਾਮੈਂਟ ਨਾ ਹੋਣ, ਅਤੇ ਉਦੋਂ ਪਲੇਅਰ ਆਪਦੀ ਮਿਹਨਤ ਕਰਨ, ਖੁਰਾਕ ਖਾਣ ਅਤੇ ਆਪਦੀ ਇੰਜਰੀ ਰਿਕਵਰ ਕਰਨ, ਉਹਨੂੰ ਆਫ ਸੀਜ਼ਨ ਕਿਹਾ ਜਾਂਦਾ। ਅਤੇ ਉਹਦੇ ਵਿੱਚ ਆਪਦੀ ਜਿੱਦਾਂ ਕਹਿ ਦਈਏ ਸਟਰੈਂਥ ਨੂੰ, ਪਾਵਰ ਨੂੰ, ਸਪੀਡ ਨੂੰ ਵਧਾ ਸਕਦੇ ਆ ਅਤੇ ਆਪਦੀਆਂ ਇੰਜਰੀ ਰਿਕਵਰ ਕਰ ਸਕਦੇ ਆ। ਵੀ ਕਬੱਡੀ ਦੇ ਵਿੱਚ ਆਫ ਸੀਜ਼ਨ ਨਹੀਂ ਹੈਗਾ, ਬਸ ਮੈਂ ਤਾਂ 2000 ਜਿੱਦਾਂ ਮੈਂ ਪਹਿਲਾਂ ਅਥਲੈਟਿਕ ਕਰਦਾ ਰਿਹਾ, ਮੈਂ ਤਾਂ 2007 ਜਿੱਥੇ ਖੇਡਿਆ, 2008 'ਚ ਫਿਰ ਮੈਂ ਇੰਗਲੈਂਡ ਗਿਆ, ਅਤੇ ਉਸ ਤੋਂ ਬਾਅਦ ਮੈਨੂੰ ਆਕਸੀਜਨ ਨਹੀਂ ਮਿਲਿਆ, ਉਦੋਂ ਬਾਅਦ ਆਕਸੀਜਨ ਲੋਕਡਾਊਨ ਨੇ ਮਿਲਿਆ। ਅਤੇ ਵੀ ਮੈਂ ਚਾਹੁੰਦਾ ਵੀ ਹਾਂ 2 ਮਹੀਨੇ ਚਾਹੀਦੀ ਆ ਵੀ ਕਬੱਡੀ ਨਾ ਹੋਵੇ, ਅਤੇ ਪਲੇਅਰ ਵਿਹਲੇ, ਇੱਕ ਮੈਂਟਲੀ ਤੌਰ 'ਤੇ ਨਹੀਂ ਹੁੰਦਾ ਜਿੱਦਾਂ ਵੀ ਹਾਂ ਯਾਰ 2 ਮਹੀਨੇ ਵਿਹਲੇ ਵੀ ਮੈਚ ਨਹੀਂ ਹੈਗੇ, ਆਪਾਂ ਇੱਕ ਮਿਹਨਤ ਕਰੀਏ। ਇੱਕ ਹੁੰਦਾ ਵੀ ਹਾਂ ਯਾਰ ਅੱਜ ਕੱਲ੍ਹ ਨੂੰ ਮੈਚ ਖੇਡਣਾ, ਅੱਜ ਮਿਹਨਤ ਕਰ ਰਿਹਾ, ਉਸ ਹਿਸਾਬ ਨਾਲ ਮਿਹਨਤ ਕਰਦੇ ਹਾਂ ਵੀ ਕੱਲ੍ਹ ਨੂੰ ਮੈਚ ਖੇਡਣਾ, ਘੱਟ ਕਰਨੀ ਪੈਂਦੀ ਆ। ਪਰ ਜਦੋਂ 2 ਮਹੀਨੇ ਹੋਊਗਾ ਵੀ ਹਾਂ ਮੈਚ ਨਹੀਂ ਹੈਗਾ, ਉਦੋਂ ਬੰਦਾ ਠੋਕ ਕੇ ਮਿਹਨਤ ਕਰਦਾ, ਠੋਕ ਕੇ ਖੁਰਾਕ ਖਾਂਦਾ, ਠੋਕ ਕੇ ਤਕੜਾ ਹੁੰਦਾ, ਆਕਸੀਜਨ ਹੋਣਾ ਚਾਹੀਦਾ। ਅਤੇ ਤੁਹਾਡੀ ਜਿਹੜੀ ਜ਼ਿੰਦਗੀ ਦੇ ਵਿੱਚ ਤੁਹਾਡੇ ਮੰਮੀ ਜਾਂ ਡੈਡੀ ਦਾ ਉਹ ਕਿਹੜੀ ਘਟਨਾ ਜਿਹੜੀ ਤੁਹਾਨੂੰ ਮਤਲਬ ਵੀ ਹਮੇਸ਼ਾ ਉਤਸ਼ਾਹਿਤ ਕਰਦੇ ਹੁੰਦੇ ਮਾਪੇ? ਕਈ ਵਾਰੀ ਬੰਜਣ ਜਿਵੇਂ ਬਿੱਟੂ ਨੂੰ ਘਰੋਂ ਖੁੱਲ੍ਹ ਹੈਣੀ ਸੀਗੀ ਕਬੱਡੀ ਦੀ, ਜਾਂ ਗੁਰਜੀਤ ਨੂੰ ਉਹ ਖੁੱਲ੍ਹ ਹੈਣੀ ਸੀ, ਅਤੇ ਤੁਹਾਡਾ ਸਭ ਤੋਂ ਵੱਧ ਜਿਹੜਾ ਯੋਗਦਾਨ ਕਿਹਨੇ ਦਿੱਤਾ? ਇੱਕ ਮਾਂ ਪਿਓ ਦੋਵਾਂ 'ਚ ਆਪਾਂ ਕਰ ਨਹੀਂ ਸਕਦੇ ਗੇ ਵੀ ਹੇਠਾਂ ਉੱਤੇ ਵੀ ਕਿਹਨੇ ਜ਼ਿਆਦਾ ਕੀਤਾ, ਪਰ ਫਿਰ ਵੀ ਕੋਈ ਹੁੰਦਾ ਯਾਰ ਕਿੱਦਾਂ ਦਾ? ਮੇਰਾ ਜਿੱਦਾਂ ਕਹਿੰਦੇ ਜੀ ਜਿੱਦਾਂ ਬਹੁਤ ਤੰਗ
ਆਪਾਂ ਹਨਾ ਅੱਜ ਬਹੁਤ ਬਾਬੇ ਦੀ ਮਿਹਰ ਨਾ ਤੇ ਅੱਜ ਦੇਖਦੇ ਆ ਤੇ ਬਹੁਤ ਤੰਗ ਰਹੇ ਹੋਏ ਆ ਪਰ ਕਹਿੰਦੇ ਵੀ ਮਾਂ ਬਾਪ ਨੇ ਏਦਾਂ ਨੀ ਕਿਹਾ ਸੀ ਵੀ ਤੈਨੂੰ ਖਾਣ ਨੂੰ ਆਹ ਨੀ ਮਿਲਣਾ ਜਾਂ ਤੈਨੂੰ ਪਹਿਲਾਂ ਨੂੰ ਆਹ ਨੀ ਮਿਲਣਾ ਉਹ ਜਿੱਦਾਂ ਮਰਜ਼ੀ ਤੰਗ ਹੁੰਦੇ ਜੀ ਮੇਰੀ ਉਹ ਪੂਰੀ ਕਰਦੇ ਜੀ ਮੈਂ ਵੀ ਏਦਾਂ ਦਾ ਸੀ ਮੈਨੂੰ ਪਤਾ ਸੀ ਵੀ ਮੇਰੇ ਘਰੇ ਕੀ ਕੁਛ ਹੈਗਾ ਤੇ ਮੈਂ ਵੀ ਉਹਨਾਂ ਨੂੰ ਉਸ ਹਿਸਾਬ ਨਾਲ ਹੀ ਡਿਮਾਂਡ ਕਰਦਾ ਜੀ ਜੇ ਉਦੋਂ ਮੈਂ ਸਾਈਕਲ ਕਹਿੰਦਾ ਤੇ ਸਾਈਕਲ ਦੀ ਯੋਗੇ ਹੈਗੇ ਸੀ ਉਦੋਂ ਮੈਂ ਮੋਟਰਸਾਈਕਲ ਨੀ ਉਹਨਾਂ ਨੂੰ ਕਿਹਾ ਵੀ ਜ਼ਿੱਦ ਨਾਲ ਆਪਦੇ ਨਾਲ ਮਾਪਿਆਂ ਨੂੰ ਦੁਖੀ ਨੀ ਕੀਤਾ ਦੁਖੀ ਨੀ ਕੀਤਾ ਨਾ ਕਿਉਂਕਿ ਉਹਨਾਂ ਨੇ ਨੀ ਆਪਾਂ ਨੂੰ ਕਦੇ ਦੁਖੀ ਕੀਤਾ ਨਾ ਤੇ ਏਦਾਂ ਹੀ ਆ ਬਾਕੀ ਵਾ ਕਬੱਡੀ ਨੇ ਕਬੱਡੀ ਨਾਲ ਤੇ ਕਬੱਡੀ ਦਾ ਏਦਾਂ ਇੱਥੇ ਤੱਕ ਤਾਂ ਅਸੀਂ ਖੇਡੀ ਜਾਂਦੇ ਬਾਈ ਮਾਂ ਪਿਓ ਦਾ ਪਿਆਰ ਆਪਦੇ ਘਰ ਵਾਲੇ ਦਾ ਜਿੱਦਾਂ ਕਿ ਆਪਦੇ ਪਰਿਵਾਰ ਦਾ ਪਿਆਰ ਆਪਦੇ ਰਿਸ਼ਤੇਦਾਰਾਂ ਦਾ ਪਿਆਰ ਜਿਹੜਾ ਮੇਰਾ ਕਬੱਡੀ ਦੇ ਹਨਾ ਜਿੱਦਾਂ ਚਾਹੁਣ ਵਾਲੇ ਆ ਉਹਨਾਂ ਦਾ ਪਿਆਰ ਉਹਨਾਂ ਦੇ ਸਦਕੇ ਚੱਲੀ ਜਾਂਦਾ ਕੰਮ ਬਾਬੇ ਦੀ ਮਿਹਰ ਆ ਬਹੁਤ ਬਾਈ ਬਿੱਟੂ ਨਾਲ ਮੈਚ ਲੱਗੇ ਸਾਡਾ ਸੈਮੀ ਫਾਈਨਲ ਮੈਚ ਦਗਾਲ ਨਾਲ ਹਾਂ ਬਾਈ ਤੇ ਅਸੀਂ ਚਲੋ ਉਹ ਹੋ ਗਏ ਸੀ ਉਦੋਂ ਤਿੰਨ ਚਾਰ ਸਾਲ ਦਾ ਗਏ ਅਸੀਂ ਫਿਰ ਵੀ ਚੱਲ ਖਰਚਾ ਜਿਹਾ ਮਿਲ ਜੂ ਸੈਮੀ ਫਾਈਨਲ ਮੈਚ ਬਾਈ ਕੋਲ ਜਾਵੜੇ ਬਾਈ ਬੈਠਾ ਹੈ ਬਾਈ ਨੂੰ ਫੇਸ ਟੂ ਫੇਸ ਮੇਰਾ ਖਿਆਲ ਪਈ ਆਪਾਂ ਪਹਿਲੀ ਵਾਰ ਮਿਲੇ ਪਹਿਲੀ ਵਾਰ ਮਿਲੇ ਤੇ ਬਾਈ ਨੂੰ ਜਾ ਕੇ ਚੱਕਾ ਬਾਈ ਯਾਰ ਖਰਚਾ ਪਾਣੀ ਦੇ ਦਿਓ ਕਰਕੇ ਚੰਗੇ ਦੀ ਨਵੀਂ ਟੀਮ ਆ ਵੀ ਅਸੀਂ ਇੰਨੀਆਂ ਟੀਮ ਹਰਾ ਕੇ ਸੈਮੀ 'ਚ ਆਏ ਹਾਂ ਉਹ ਪਹਿਲਾਂ ਦੱਸ ਪਿਆ ਬਾਈ ਜਿਵੇਂ ਉਹਦੀ ਆਦਤ ਹੈ ਕਹਿੰਦਾ ਬਹਿ ਜਾਓ ਬਹਿ ਕੇ ਕਹਿੰਦਾ ਵੀ ਦਗਾਲਗੀ ਦਾ ਇੱਕ ਰਿਕਾਰਡ ਆ ਨਾ ਮੈਚ ਮੇਰੇ ਕਰਨ ਦਾ ਬਸ ਆ ਕਹਿੰਦਾ ਵੀ ਮੈਂ ਦੜਬਾ ਕਮੇਟੀ ਨੂੰ ਕਹਿੰਦਾ ਤੁਹਾਨੂੰ ਮੈਂ ਪੈਸੇ ਦਵਾ ਦੂੰਗਾ ਵੀ ਚਲੋ ਯਾਰ ਮੁੰਡੇ ਨਵੇਂ ਸੀ ਸਾਨੂੰ ਇਹ ਲੱਗਿਆ ਵੀ ਮੈਚ ਛੋਟਾ ਮਾੜਾ ਮੈਂ ਫੇਰ ਨੀ ਦਵਾਉਣਾ ਮੈਚ ਇਹ ਬਾਈ ਪੂਰਾ ਵਧੀਆ ਲਾਇਆ ਬਾਈ ਬਿੱਟੂ ਨੇ ਨਾਲ ਸਤੀਸ ਸੀਗਾ ਰੇਟਰ ਹਰਿਆਣੇ ਵਾਲਾ ਖੜਕਲ ਪਿੰਡ ਸ਼ਾਇਦ ਉਹਨਾਂ ਦਾ ਉਹਨੂੰ ਸਾਡਾ ਸ਼ਾਇਦ ਇੱਕ ਜੱਫਾ ਸੀਗਾ ਮੇਰੇ ਖਿਆਲ ਨਾਲ ਦੌੜਦੇ ਸੀ ਬਾਈ ਬਿੱਟੂ ਨੂੰ ਅਸੀਂ ਇੱਕ ਜੱਫਾ ਲਾਤਾ ਸੀਗਾ ਬਾਈ ਕਬੱਡੀਆਂ ਪਾਉਂਦਾ ਸੀ ਰੇਡਾ ਪਾਉਂਦਾ ਰਿਹਾ ਓਦਾਂ ਲੱਗ ਗਿਆ ਰੇਡਾ ਪਾਉਣ ਬਾਈ ਪਾ ਦਿੰਦਾ ਸੀਗਾ ਉਹਦੇ ਨਾਲ ਰੇਡਰ ਦੀ ਜਾਂ ਜਿਵੇਂ ਉਹਦੇ ਵਿੱਚ ਵੀ ਰੈਸਟ ਦਵਾਉਣ ਨੂੰ ਪਾਉਂਦੇ ਵੀ ਅੱਗੇ ਮੈਚ ਲੱਗਣਾ ਫਾਈਨਲ ਤੇ ਫਿਰ ਸਾਨੂੰ ਮਤਲਬ 3,000-3,500 ਰੁਪਇਆ ਕਮੇਟੀ ਤੋਂ ਦਵਾਇਆ ਬਾਈ ਉਹਨਾਂ ਦਿਨਾਂ 'ਚ ਸਾਨੂੰ ਐਂ ਮਤਲਬ ਫਿਕਸ ਕਰਨ ਦੀ ਬਜਾਏ ਵੱਡੇ ਪਲੇਅਰਾਂ ਦਾ ਇਹ ਫਰਜ਼ ਬਣਦਾ ਕਿ ਊ ਮਦਦ ਕਰ ਦੇਣ ਹਨਾ ਵੀ ਮੈਚ ਪੂਰਾ ਲਵਾਉਣ ਪੁਰਾਣੇ ਪਲੇਅਰਾਂ ਕੋਲੇ ਗੱਲਬਾਤ ਜਿਵੇਂ ਆਪਾਂ ਕਰਦੇ ਆ ਬਈ ਬੰਦਾ ਸਿੱਖਦਾ ਕੁਛ ਜਿਵੇਂ ਮੇਰੇ ਏਰੀਏ ਦੇ ਪਲੇਅਰ ਬਾਈ ਜੀ ਸਰ ਗਏ ਸੀ ਹੁੰਦੇ ਸਾਰੇ ਪ੍ਰੈਕਟਿਸ ਕਰਾਉਂਦੇ ਅਸੀਂ ਉਹਨਾਂ ਦੇ ਕੋਲੇ ਪ੍ਰੈਕਟਿਸ ਤੋਂ ਬਾਅਦ ਦੇ ਵਿੱਚ ਅੱਧਾ ਘੰਟਾ 40 ਮਿੰਟ ਬਹਿੰਦੇ ਹੋ ਆਪਦੀ ਜ਼ਿੰਦਗੀ ਦਾ ਤਜਰਬਾ ਦੱਸਦੇ ਸਾਨੂੰ ਇਹ ਸਿੱਖਦੇ ਜਿਹੜੀ ਸਾਨੂੰ ਇਹ ਤੋਂ ਗੱਲ ਕੁਛ ਚੰਗੀ ਲੱਗਦੀ ਜਿਵੇਂ ਬਾਈ ਬਿੱਟੂ ਦੀ ਗੱਲ ਇਹ ਪਤਾ ਹੁੰਦੀ ਮੈਂ ਤਾਂ ਉਹ ਸਿੱਖਦਾ ਬੰਦਾ ਸਭ ਤੋਂ ਵੱਡੀ ਮਦਦ ਇਹ ਹੈ ਕਿ ਜਦੋਂ ਅਸੀਂ ਬੰਦੇ ਨੂੰ ਆਪਦੇ ਜੋਗਾ ਕੁਛ ਕਰਨ ਦੇ ਯੋਗ ਕਰ ਦਿੰਦੇ ਹਾਂ ਜਦੋਂ ਅਸੀਂ ਲੋਕਾਂ ਦੀਆਂ ਸਮੱਸਿਆ ਨੂੰ ਆਪ ਹੱਲ ਕਰਨਾ ਸ਼ੁਰੂ ਕਰ ਦਿੰਦੇ ਹਾਂ ਉਦੋਂ ਵੀ ਅਸੀਂ ਉਹਦੇ ਨਾਲ ਵਿਰੋਧ ਕਰ ਰਹੇ ਹੁੰਦੇ ਹਾਂ ਅਤੇ ਅਸੀਂ ਸਮੱਸਿਆ ਉਸੇ ਬੰਦੇ ਤੋਂ ਹੱਲ ਕਰਾਉਣੀ ਹੈ ਤੇਰੀ ਅਤੇ ਫਿਰ ਅਸੀਂ ਵੱਡੇ ਹੋ ਜਾਂਦੇ ਹਾਂ ਅਤੇ ਇਹ ਮੈਨੂੰ ਵਧੀਆ ਲੱਗਿਆ ਤੁਸੀਂ ਆਹ ਸਿੱਖਿਆ ਅਤੇ ਇਹੀ ਮੈਂ ਚਾਹੂੰਗਾ ਸਾਰੇ ਬੰਦਿਆਂ ਨੂੰ ਵੀ ਇੱਦਾਂ ਦਾ ਹੋਣਾ ਚਾਹੀਦਾ ਵੀ ਨਵੇਂ ਮੁੰਡੇ ਆ ਸਾਨੂੰ ਆਪਦਾ ਫਰਜ਼ ਸਮਝ ਕੇ ਕੀ ਕਰ ਲੈਣਾ ਚਾਹੀਦਾ ਬਾਕੀ ਬਾਈ ਕਬੱਡੀ ਦੇ ਵਿੱਚ ਜਿਵੇਂ ਨਾ ਉਹ ਇਕੱਲੀ ਪ੍ਰੈਕਟਿਸ ਲਾਉਣੀ ਨਹੀਂ ਨਾ ਕਬੱਡੀ ਹਾਂ ਚੰਗੇ ਗੁਣ ਅਤੇ ਸੀਨੀਅਰ ਪਲੇਅਰ ਤੋਂ ਸਿੱਖਣੇ ਉਹ ਵੀ ਕਬੱਡੀ ਆ ਜਦੋਂ ਕੋਈ ਸਿੱਖਦੇ ਹਾਂ ਦਾਪੇ 'ਚ ਇਕੱਲੇ ਖੇਡ ਕੇ ਨਹੀਂ ਬਾਹਰ ਸਾਈਡ ਤੋਂ ਉਹਨਾਂ ਜਾਂਦੀ ਆ ਤਜਰਬਾ ਸਾਡੇ ਨਾਲ ਇੱਥੇ ਆਇਆ ਹੋਇਆ ਅਸੀਂ ਆਹ ਟਫ ਮੈਚ ਲਾਇਆ ਉਹ ਚੀਜ਼ਾਂ ਵੀ ਬੰਦਾ ਸਿੱਖਦਾ ਬੰਦੇ ਨੂੰ ਜ਼ਰੂਰ ਇਹੀ ਹੈ ਨਾ ਬਾਈ ਇਹੀ ਤਾਂ ਸਾਡੀ ਇੱਕ ਪਿਰਤ ਨੇ ਇੱਕ ਵਿਰਾਸਤ ਆ ਇਕੱਲੀ ਕਬੱਡੀ ਵੀ ਨਹੀਂ ਬਾਈ ਲਾਈਫ ਦਾ ਤਜਰਬਾ ਜ਼ਿੰਦਗੀ 'ਚ ਆਉਣ ਦਾ ਤਜਰਬਾ ਬੰਦਾ ਸਿੱਖ ਜਿਹੜੀ ਬੰਦਾ ਯਾਰ ਰੱਬ ਨੇ ਦੇ ਦਿੱਤੀ ਉਵੇਂ ਜਿਉਂ ਕੇ ਕੱਟ ਲਈ ਬੰਦਾ ਜੰਮਿਆ ਫਿਰ ਮਰ ਗਿਆ ਉਹ ਜ਼ਿੰਦਗੀ ਨਹੀਂ ਨਾ ਬਾਈ ਉਹ ਤਾਂ ਇੱਕ ਜ਼ਿੰਮੇਵਾਰੀ ਰੱਬ ਨੇ ਲਾਈ ਸੀ ਉਹ ਤਾਂ ਪੂਰੀ ਕਰਨ ਆ ਗਿਆ ਆਪਾਂ ਜਿਹੜਾ ਲੋਕਾਂ ਤੋਂ ਵੱਖਰਾ ਕਰਕੇ ਜਾਂਦੇ ਉਹ ਜ਼ਿੰਦਗੀ ਦਾ ਸਹੀ ਉਹ ਆ
ਵੀ ਜਿੱਥੇ ਤੁਹਾਨੂੰ ਚੰਗੇ ਹੋਣ ਦਾ ਮੌਕਾ ਮਿਲੇ ਤੁਹਾਨੂੰ ਚੰਗਾਈ ਕਰਦੇ ਕਰ ਦੇਣੀ ਚਾਹੀਦੀ ਜਾਂ ਜੋ ਕੁਛ ਅਸੀਂ ਲੋਕਾਂ ਵਾਸਤੇ ਕਰ ਸਕਦੇ ਹਾਂ ਜੇ ਅਸੀਂ ਉਹ ਨਹੀਂ ਕਰਦੇ ਤਾਂ ਇਹਦਾ ਮਤਲਬ ਸਭ ਤੋਂ ਵੱਡੇ ਪਾਪੀ ਅਸੀਂ ਉਦੋਂ ਉਹਨਾਂ ਦਾ ਸਾਨੂੰ ਕਰ ਦੇਣਾ ਚਾਹੀਦਾ ਹਾਂ ਇੱਦਾਂ ਦਾ ਤੁਸੀਂ ਇੱਦਾਂ ਦੀਆਂ ਆਪਾਂ ਗੱਲਾਂ ਕਰਦੇ ਰਹਾਂਗੇ ਬਾਈ ਜੀ ਅਤੇ ਹੁਣ ਆਪਾਂ ਵੇਖਦੇ ਹਾਂ ਹੋਰ ਕਿਸੇ ਭਰਾ ਨੂੰ ਮਿਲਦੇ ਹਾਂ ਅਤੇ ਕਿਵੇਂ ਲੱਗ ਰਿਹਾ ਬਲੋਗ ਤੁਸੀਂ ਜ਼ਰੂਰ ਸ਼ੇਅਰ ਜ਼ਰੂਰ ਕਰਦੇ ਜੀ ਮੈਂ ਤੁਹਾਨੂੰ ਮਿਲਾਉਂਦਾ ਮਣੀ ਧੂੜ ਨਾਲ ਕਹਿੰਦੇ ਵੀ ਇਹ ਬਾਈ ਕਹਿੰਦਾ ਵੀ ਮੇਰੀ ਜਿਹੜੀ ਖੇਤਾਂ ਦੀ ਜਿਹੜੀ ਵੱਟ ਆ ਉਹ ਬਿੱਟੂ ਦਗਾਲ ਦੇ ਨਾਲ ਸਾਂਝੀ ਆ ਵੱਟ ਦੀ ਸਾਂਝ ਵੀ ਹੈ ਅਤੇ ਯਾਰੀ ਦੀ ਸਾਂਝ ਵੀ ਰਹੀ ਹੈ ਅਤੇ ਬਾਈ ਕੋਈ ਬਿੱਟੂ ਦਗਾਲ ਦੀ ਸਾਨੂੰ ਕੋਈ ਗੱਲ ਦੱਸੋ ਜਿਹੜੀ ਬੜੀ ਅੱਛੀ ਹੋਵੇ ਬਾਈ ਇੱਕ ਵਾਰ ਦੀ ਗੱਲ ਆ ਮੈਂ ਸਵੇਰੇ ਸਵੇਰੇ ਕਹਿੰਦਾ ਆਪਣੇ ਦਗਾਲ ਗਰਾਊਂਡ 'ਚ ਗਏ ਅਤੇ ਬਿੱਟੂ ਮੈਨੂੰ ਕਹਿੰਦਾ ਕਿਆ ਕਰਾਂ ਰਿਹਾ ਜਾ ਮੈਂ ਕੁਛ ਨਹੀਂ ਫ੍ਰੀ ਹਾਂ ਬਾਈ ਕਹਿੰਦਾ ਅੱਜ ਆਪਾਂ ਗੋਗੋ ਕਾ ਲਾਂਬਾ ਲਾ ਕੇ ਆਉਣਾ ਮੈਂ ਕੀ ਹੋ ਗਿਆ ਬਾਈ ਕਹਿੰਦਾ ਬਸ ਗੋਗੋ ਕਾ ਫੋਨ ਆਇਆ ਤਾਂ ਉਹਦਾ ਲਾਂਬਾ ਜਿਹਾ ਲਾਉਣਾ ਕਹਿੰਦਾ ਮੈਚ ਹਰਾ ਦਈਏ ਕੱਲ੍ਹ ਉੱਧਰ ਦੇ ਪਲੇਅਰਾਂ ਨੇ ਉਹਨੂੰ ਅਤੇ ਅਸੀਂ ਗਏ ਅਤੇ ਬਿੱਟੂ ਨੇ ਰੁੜਕੀ ਦੀ ਟੀਮ 'ਚ ਖੇਡਿਆ ਗੋਗੋਰਾਂ ਨਾਲ ਅਤੇ ਯਾਨੀ ਕਿ ਵੀ ਬਿੱਟੂ ਨੇ ਇੱਕ ਮੈਚ ਦੇ ਵਿੱਚ ਫਾਈਨਲ ਮੈਚ ਦੇ ਵਿੱਚ 9 ਜੱਫੇ ਲਾ ਕੇ ਗੋਗੋ ਨੂੰ ਉਹ ਕੱਪ ਜਿੱਤਿਆ ਆ ਗੋਗੋਰੀ ਫਾਸਟ ਆਏ ਬਿੱਟੂ ਨਾਲ ਉਹਦੀ ਚੈਨ ਦਾ ਤਾਲਮੇਲ ਇੰਨਾ ਖਾਂਦਾ ਸੀ ਵੀ ਯਾਨੀ ਕਿ ਗੋਗੋ ਦੀ ਭਾਈਆਂ ਵਾਲਾ ਪਿਆਰ ਸੀ ਅਤੇ ਗੋਗੋ ਦੀ ਉਹਨੇ ਹੇਠੀ ਨਹੀਂ ਹੋਣ ਦਿੱਤੀ ਵੀ ਦੂਜੇ ਦਿਨ ਉਹਨੂੰ ਕੱਪ 'ਤੇ ਬਿਠਾਇਆ ਤਾ ਅਤੇ ਉਹਨੂੰ ਫਿਰ ਕਿਹਾ ਗੋਗੋ ਹੁਣ ਅੱਜ ਤੂੰ ਥਾਪੀ ਮਾਰ ਹੈ ਹਾਂ ਵੀ ਅੱਜ ਕਹਿੰਦਾ ਵੀ ਗੋਗੋ ਤੇਰੀ ਚੜ੍ਹਾਈ ਆ ਅੱਜ ਲੈ ਤੇਰਾ ਲੰਬਾ ਲਾਤਾ ਵੀ ਤੂੰ ਰਾਤ ਫੋਨ ਕਰਦਾ ਸੀ ਅੱਜ ਤੇਰੀ ਚੜ੍ਹਾਈ ਹੈ